ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਅਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਹੈਪੀ ਬਸੰਤ ਪੰਚਮੀ। ਅਤੇ ਅੱਜ ਹੈਗੀ ਹੈ ਬਸੰਤ ਪੰਚਮੀ, ਅਤੇ ਮਤਲਬ ਮੈਂ ਲੈ ਕੇ ਆਉਣੇ ਸੀਗੇ ਗੁੱਟੂ ਅਤੇ ਪਤੰਗ, ਹੈ ਨਾ। ਅਤੇ ਮੈਨੂੰ ਰਾਤ ਮਤਲਬ ਗੱਟੂ ਮਿਲਿਆ ਹੀ ਨਹੀਂ ਗਾ ਚਾਈਨਾ ਡੋਰ ਵਾਲਾ, ਅਤੇ ਫਿਰ ਮੈਂ ਕਿਹਾ ਚੱਲ ਛੱਡ ਪਤੰਗ ਰਹਿਣੇ ਦਿੰਦੇ ਆਪਾਂ ਲੈ ਕੇ ਆਉਣੇ। ਅਤੇ ਹੁਣ ਮਨਮੀਤ ਦਾ ਫੋਨ ਆਇਆ, ਅਤੇ ਮਨਮੀਤ ਕਹਿੰਦਾ ਵੀ ਤੂੰ ਮੇਰੇ ਕੋਲ ਆ ਜਾ, ਆਪਾਂ ਉੱਥੇ ਚੜ੍ਹਾਉਣੇ ਆ ਪਤੰਗ ਪਤੁੰਗ, ਹੁਣ ਤੁਹਾਨੂੰ ਜਾ ਕੇ ਮਿਲਦੇ ਆ ਉੱਥੇ। ਹਾਂਜੀ ਮਿੱਤਰ, ਹੁਣ ਆਪਾਂ ਚੱਲੇ ਹਾਂ ਅਤੇ ਜਾ ਕੇ ਤੁਹਾਨੂੰ ਮਿਲਦੇ ਹਾਂ। ਵੈਸੇ ਅੱਜ ਇੰਨੀ ਠੰਡ ਨਹੀਂ ਹੈਗੀ। ਛੱਡ ਯਾਰ। ਤੇ ਹਾਂਜੀ ਮਿੱਤਰੋ, ਹੁਣ ਆਪਾਂ ਆ ਗਏ ਪਰਮੀਤ ਹੁਣਾਂ ਦੇ, ਮਤਲਬ ਸਿਖਾਉਣਗੇ ਕੋਠੇ ਦੇ ਪਰਮੀਤ ਨਾਲ। ਕੀ ਹੋ ਗਿਆ? ਕੋਈ ਨਹੀਂ ਯਾਰ, ਡੋਰ ਫੜੀ ਜਾਂਦੇ ਨੇ ਬਿਨਾਂ ਗੱਲ ਤੋਂ ਹੀ। ਚੱਲ ਕੋਈ ਨਾ, ਸੁਖਮਨ ਤੱਤਾ ਹੋਇਆ ਫਿਰਦਾ। ਕਿਵੇਂ ਵੀਰ ਜੀ? ਵਧੀਆ ਭਰਾ ਤੂੰ ਦੱਸ। ਹੈਲੋ ਅਬਲਾਲਾ, ਬੱਚੋ ਮਾਰ ਲਈ ਤੜਕਾ। ਹਾਂਜੀ ਮਿੱਤਰ, ਹੁਣ ਵੱਜ ਗਏ ਤਿੰਨ। ਚਲੋ ਸਾਰਾ ਡੋਲ ਮੈਂ ਡੋਲ ਵੈਂਟਰ ਨੂੰ ਆ ਤੇ ਆਪਣਾ ਯੂਪੀ। ਹਾਂਜੀ ਮਿੱਤਰ, ਪਤੰਗ ਪਤੰਗ ਚੜਾ ਕੇ ਤੇ ਹੁਣ ਆਪਾਂ ਚੱਲੇ ਆ ਮੇਰੇ ਭਾਈ ਨੂੰ ਲੈਣ। ਭਗਵੰਤੀ ਉਹ ਆਪਣੇ ਯਾਰ ਦੋਸਤ ਦੇ ਘਰੇ ਗਿਆ ਹੋਇਆ, ਤੇ ਭਗਵੰਤੀ ਚੱਲੇ ਆ ਹੁਣ ਆਪਾਂ, ਤੇ ਉਹਨੂੰ ਫਿਰ ਲੈ ਕੇ ਆ ਰਹੇ ਆ, ਤੇ ਫਿਰ ਆਪਾਂ ਚੜਾਵਾਂਗੇ ਪਤੰਗ ਪਤੰਗ। ਤੇ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਵੀਰੇ, ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੋਣ ਤਾਂ ਕਰਿਓ ਕਰਿਓ। ਤੇ ਬਾਈ ਮੈਨੂੰ ਕੁਛ ਜਾਣੇ ਕਹਿੰਦੇ ਵੀ ਤੇਰੇ ਅਸੀਂ ਵਲੌਗ ਡਿਸਲਾਈਕ ਕਰਦੇ ਹਾਂ, ਮੈਂ ਕੋਈ ਨਾ ਵੀ ਰੱਬ ਦੇਖਦਾ ਸਭ ਕੁਛ, ਵੀ ਅਸੀਂ ਤੁਹਾਡੇ ਤੋਂ ਫੇਮ ਨਹੀਂ ਲੈਣੀ, ਸਾਨੂੰ ਰੱਬ ਨੇ ਫੇਮ ਦੇਣੀ ਆ। ਤੇ ਬਾਈ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਹੁਣ ਆਪਾਂ ਲੈ ਕੇ ਆਉਂਦੇ ਹਾਂ। ਦੂਜਾ ਦਿਨ ਬਸੰਤ ਤੋਂ ਬਾਅਦ, ਅਤੇ ਅੱਜ ਹੈਗਾ ਚੱਕਾ ਜਾਮ, ਕਿਉਂਕਿ ਹੈ ਨਾ ਅੱਜ ਤੀਜਾ ਦਿਨ ਹੋ ਗਿਆ ਮਤਲਬ ਬਸੰਤ ਵਾਲੇ ਦਿਨ। ਕੱਲ੍ਹ ਆਪਾਂ ਸਕੂਲ ਸੀਗੀ, ਅੱਜ ਚੱਕਾ ਜਾਮ ਹੋ ਗਿਆ। ਯਾ ਬੈਠਾ ਗਰਦੂਰ ਤੇ ਹਾਂਜੀ ਮਿੱਤਰੋ, ਮਤਲਬ ਹੈ ਨਾ ਆਪਣੇ ਘਰੇ ਆਉਣਾ ਸੀ ਗੈਸਟ ਨੇ, ਤੇ ਆਪਾਂ ਹੁਣ ਚੱਲੇ ਆ ਮਤਲਬ ਹੈ ਨਾ ਵੀ ਉਹ ਬ੍ਰੈਡ ਬਰੁੱਡ ਲੈਣ, ਪਕੌੜੇ ਲੈਣ ਚੱਲੇ ਹਾਂ, ਅਤੇ ਤੁਹਾਨੂੰ ਜਾ ਕੇ ਮਿਲਦੇ ਹਾਂ ਉੱਥੇ। ਸਟਾਰਟ ਹੀ ਨਹੀਂ ਹੁੰਦਾ, ਇੱਕ ਮਿੰਟ ਚਾਬੀ ਲਾ ਦਈਏ ਅਤੇ ਫਿਰ ਕਰਦੇ ਹਾਂ ਸਟਾਰਟ, ਅਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ। ਹਾਂਜੀ ਮਿੱਤਰੋ, ਚੌਕ ਲਾ ਸੀ ਆਪਾਂ, ਹੁਣ ਆਪਾਂ ਚੱਲਦੇ ਹਾਂ ਅਤੇ ਹੈ ਨਾ ਆਪਾਂ ਜਾਵਾਂਗੇ ਕਮਾਲ ਡੈਰੀ ਐਂਡ ਸਵੀਟਸ, ਉੱਥੇ ਚੱਲਦੇ ਹਾਂ ਅਤੇ ਹੈ ਨਾ ਉੱਥੇ ਜਾ ਕੇ ਮਿਲਦੇ ਹਾਂ। ਅਤੇ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਵੀਰੇ, ਮੇਰੇ ਨਾ ਬਲੌਗ ਲੇਟ ਕਰਨ ਦਾ ਮਤਲਬ ਉਹ ਆ ਨਾ, ਕਿਉਂਕਿ ਸਾਡੇ ਹੁਣ ਹੈਗੇ ਨੇ ਪੇਪਰ, ਅਤੇ ਫਿਰ ਪੜ੍ਹਨਾ ਵੀ ਹੁੰਦਾ ਹੈ ਨਾ, ਕਿਉਂਕਿ ਪਲੱਸ ਵਨ ਆ, ਪਲੱਸ ਵਨ 'ਚ ਪਾਸ ਨਾ ਹੁੰਦੇ ਹੋਈਏ ਜੇ ਫਿਰ ਪਲੱਸ ਟੂ 'ਚ ਨਹੀਂ ਰੱਖਦੇ ਹੁੰਦੇ ਸਕੂਲ ਵਾਲੇ, ਅਤੇ ਉਹਦੇ ਕਰਕੇ ਵੀ ਆਪਾਂ ਹੈ ਨਾ ਵੀ ਪੜ੍ਹ ਲਈਦਾ ਥੋੜ੍ਹਾ ਬਹੁਤਾ। ਫਿਰ ਉਹ ਇੱਕ ਤਾਂ ਮੇਰੇ, ਮੈਂ ਤੁਹਾਨੂੰ ਸ਼ਡਿਊਲ ਦੱਸਦਾ ਆਪਣਾ, ਪਹਿਲਾਂ ਤਾਂ ਮੈਂ ਜਾਂਦਾ ਸਵੇਰੇ ਸਕੂਲ, ਸਕੂਲ 3 ਵਜੇ ਤੱਕ, ਫਿਰ ਸਾਢੇ ਉੱਥੇ ਹੀ ਫਿਰ ਮੈਂ ਟਿਊਸ਼ਨ ਲਾਉਂਦਾ 5 ਵਜੇ ਤੱਕ, ਫਿਰ ਮੈਂ 5:30-6 ਵਜੇ ਈਸੜੂ ਤੋਂ ਘਰ ਆ ਕੇ ਪੜ੍ਹਦਾ ਵਾਂ, ਅਤੇ ਹੁਣ ਮੈਂ ਬਲੌਗ ਜੇ ਫਿਰ ਲੇਟ ਹੋ ਜਾਂਦਾ ਉਹਦੇ ਕਰਕੇ ਹੈ ਨਾ, ਜਿੱਦਣ ਛੁੱਟੀ ਹੁੰਦੀ ਆ ਫਿਰ ਆਪਾਂ ਉੱਦਣ ਬਲੌਗ ਬਣਾਈਦਾ, ਆ ਪੇਪਰਾਂ ਤੋਂ ਬਾਅਦ ਆਪਾਂ ਬਲੌਗ ਬਲੌਗ ਬਣਾਉਣੇ ਨੇ, ਰੋਜ਼ ਡੇਲੀ ਬਲੌਗਿੰਗ ਕਰਨੀ ਆ ਫਿਰ।
ਤੇ ਬਾਈ ਆਪਣਾ ਹੈ ਨਾ, ਮਤਲਬ ਤੁਸੀਂ ਸਾਡੇ ਚੈਨਲ ਨੂੰ ਮੈਂ ਕਾਫੀ ਜਣੇ ਦੇਖੇ ਨੇ, 23% ਬੰਦਿਆਂ ਨੇ ਸਬਸਕ੍ਰਾਈਬ ਕੀਤਾ ਹੋਇਆ ਅਤੇ ਸ਼ੇਅਰ ਕੀਤਾ ਹੋਇਆ ਅਤੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, 75% ਬੰਦਿਆਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਅਤੇ ਬਾਈ ਸਬਸਕ੍ਰਾਈਬ ਵੀ ਕਰ ਦਿਓ ਅਤੇ ਹੁਣ ਤੁਹਾਨੂੰ ਮਿਲਦੇ ਹਾਂ। ਹਾਂਜੀ ਮਿੱਤਰੋ, ਹੈ ਨਾ, ਅਤੇ ਹੁਣ ਆਪਾਂ ਉੱਥੇ ਜਾ ਕੇ ਮਿਲਦੇ ਹਾਂ ਕਿਉਂਕਿ ਮੋਟਰਸਾਈਕਲ ਖਿੱਚ ਨਹੀਂ ਹੁੰਦਾ, 20 ਦੀ ਸਪੀਡ 'ਤੇ ਆ, ਮੈਂ ਖਿੱਚਦਾ ਇਹਨੂੰ ਹੈ ਨਾ ਕਿਉਂਕਿ ਚੌਕ ਲੱਗੀ ਹੋਈ ਆ ਇੱਧਰ, ਅਤੇ ਫਿਰ ਉਹਨੂੰ ਖਿੱਚਦੇ ਹਾਂ ਮੋਟਰਸਾਈਕਲ ਨੂੰ, ਫਿਰ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਹੈ ਨਾ, ਅਤੇ ਪਹਿਲਾਂ ਚੌਕ ਲਾ ਕੇ ਫਿਰ ਉੱਥੇ ਜਾਂਦੇ ਹਾਂ ਅਤੇ ਉੱਥੇ ਜਾ ਕੇ ਦਿਖਾਉਂਦੇ ਹਾਂ, ਹੁਣ ਮੈਨੂੰ ਜਾਣ ਦਿਓ। ਹਾਂਜੀ ਮਿੱਤਰੋ, ਆਪਾਂ ਸਮਾਨ ਲੈ ਲਿਆ ਸੀਗਾ ਅਤੇ ਹੈ ਨਾ, ਹੁਣ ਆਪਾਂ ਚੱਲਦੇ ਹਾਂ ਘਰ ਨੂੰ ਅਤੇ ਘਰ ਜਾ ਕੇ ਤੁਹਾਨੂੰ ਮਿਲਦੇ ਹਾਂ, ਅਤੇ ਚੱਲਦੇ ਹਾਂ ਘਰ ਨੂੰ ਹੁਣ ਆਪਾਂ। ਅਤੇ ਹਾਂਜੀ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਇਹ ਮੋਟਰਸਾਈਕਲ ਮਤਲਬ ਕਿ ਉਹ ਝੜ ਕੇ ਮਾਰੀ ਜਾਂਦਾ, ਅਤੇ ਹੁਣ ਘਰ ਜਾ ਕੇ ਤੁਹਾਨੂੰ ਮਿਲਦੇ ਹਾਂ। ਮਿੱਤਰੋ ਘਰ ਆਪਾਂ ਆ ਗਏ ਹਾਂ ਅਤੇ ਆਹ ਸਮਾਨ ਰੱਖਦਾ ਸਾਰਾ, ਅਤੇ ਹੈ ਨਾ ਦਿਖਾਉਂਦੇ ਹਾਂ ਮੈਂ ਸਾਰੇ ਕੱਪ ਕੇਕ ਲੈ ਕੇ ਆਇਆ, ਅਤੇ ਉਹ ਚੱਲ ਰਿਸ਼ਤੇਦਾਰਾਂ ਨੇ ਕੀ ਖਾਣੇ ਨੇ ਅਸੀਂ ਉਹ ਖਾਣੇ ਨੇ, ਪਤਾ ਹੀ ਹੁੰਦਾ ਕੀ ਮੰਮੀ ਕਹਿੰਦੇ ਚਮੇਟਾ ਨਾ ਖਾ ਲਈ ਮੇਰੇ ਤੋਂ, ਅਤੇ ਫੋਨ ਵਾਲੇ ਚਾਰਜ ਲੱਗਿਆ ਹੋਇਆ ਹੈ ਨਾ, ਅਤੇ ਮੋਟਰਸਾਈਕਲ ਦੀ ਹੈ ਨਾ ਲਾਈਟ ਖਰਾਬ ਹੋ ਗਈ ਸੀਗੀ ਮੂਹਰਲੀ ਹੈ ਨਾ, ਅਤੇ ਉਹ ਘਸਣ ਲੱਗਿਆ, ਹੁਣ ਆਪਾਂ ਲਾਈਟ ਘਸਣ ਲੱਗੇ ਹਾਂ, ਅਤੇ ਪਹਿਲਾਂ ਆਹ ਖੋਲ੍ਹਿਆ ਸੀ ਆਪਾਂ ਐਨ ਫਿੱਟ ਕਰਨ ਨੂੰ, ਇੱਕ ਮਿੰਟ ਪਹਿਲਾਂ ਆਹ ਖੋਲ੍ਹਿਆ ਸੀਗਾ ਵੀ ਇਹਦੇ ਇਹਦੀ ਲਾਈਟ ਵੀ ਚੱਲਦੀ ਹੈ ਕਿ ਨਹੀਂ, ਪਰ ਉਹ ਆਪਾਂ ਤੋਂ ਖੁੱਲ੍ਹਿਆ ਨਹੀਂ, ਆਪਾਂ ਦੁਬਾਰਾ 'ਚ ਹੀ ਗਸਤਾ ਹੁਣ ਇਹ, ਅਤੇ ਮਤਲਬ ਹੁਣ ਉਹ ਫਿੱਟ ਕਰਦੇ ਹਾਂ ਪਹਿਲਾਂ ਆਪਾਂ ਆਹ ਕਰ ਦਈਏ, ਅਤੇ ਮਤਲਬ ਹੈ ਨਾ ਮੈਂ ਕਰ ਰਿਹਾ ਕੱਸ ਰਿਹਾ ਹੁਣ ਇਹਨੂੰ, ਅਤੇ ਕੱਸ ਕੇ ਮਿਲਦੇ ਹਾਂ ਤੁਹਾਨੂੰ। ਤੁਹਾਨੂੰ ਅੱਜ ਦਾ ਬਲੌਗ ਕਿਵੇਂ ਲੱਗਿਆ ਹੋਵੇ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਅਤੇ ਤੁਹਾਨੂੰ ਮਿਲਦੇ ਹੀ ਨਵੇਂ ਬਲੌਗ ਦੇ ਵਿੱਚ, ਜਦ ਤੱਕ ਟਾਟਾ ਬਾਏ ਬਾਏ, ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ।